ਸਤਿਕਾਰ ਜੀ ਵੈਲਕਮ ਟੂ ਗ੍ਰੇਟ ਪੰਜਾਬੀ ਕਾਮੇਡੀ ਸ਼ੋਅ ਸੋ ਗੱਲ ਕਰਦੇ ਹਾਂ ਜੀ ਕੀ ਹੋਇਆ ਜੀ ਬਿੱਤਰ ਬਾਦਸ਼ਾਹ ਤੋ ਬਿੱਤਰ ਬਾਦਸ਼ਾਹ ਐਸੇ ਕਰੈਕਟਰ ਜਿਹੜੇ ਓਵਰ ਕੋਨਫੀਡੈਂਟ ਆ ਹਮੇਸ਼ਾ ਇੱਜ਼ਤ ਬਣਾਉਣ ਦੀ ਕੋਸ਼ਿਸ਼ ਕਰਦੇ ਪਰ ਬੇਇੱਜ਼ਤੀ ਹੋ ਜਾਂਦੀ ਆ ਮੈਂ ਉਹਨੂੰ ਕਿਹਾ ਮੈਂ ਕਿਹਾ ਬਿੱਤਰ ਬਾਦਸ਼ਾਹ ਯਾਰ ਤੂੰ ਇੰਨਾ ਵਧੀਆ ਕਮੇਡੀਅਨ ਇੰਨਾ ਹਸਾਨਾ ਬੜੀ ਕੋਸ਼ਿਸ਼ ਕਰਦਾ ਤੂੰ ਗੱਲਾਂ ਕਰਨ ਦੀ ਹਾਸਾ ਬੜਾ ਪੈਦਾ ਹੁੰਦਾ ਤੂੰ ਗੱਲ ਕਰ ਇੰਨਾ ਹਸਾਨਾ ਤੂੰ ਕਿਤੇ ਉੱਥੇ ਕਾਮੇਡੀ ਸ਼ੋਅ 'ਚ ਕਿਉਂ ਨਹੀਂ ਜਾਂਦਾ ਐਮਐਚਓ 'ਤੇ ਮੈਂ ਗਿਆ ਸੀਗਾ ਮਤਲਬ ਗਿਆ ਸੀ ਮੈਂ ਕਿਹਾ ਫਿਰ ਉਹ ਕਿਤੇ ਹੋਰ ਹੀ ਪਹੁੰਚ ਗਿਆ ਮੈਂ ਹੋਰ ਕਿਤੇ ਕਿਤੇ ਪਹੁੰਚ ਗਿਆ ਮੈਂ ਗਿਆ ਦਿੱਲੀ ਦਿੱਲੀ ਪਹੁੰਚ ਕੇ ਮੈਂ ਫੋਨ ਕਰਤਾ ਮੈਂ ਕਿਹਾ ਹਾਂਜੀ ਬਿੱਤਰ ਬਾਦਸ਼ਾਹ ਜੀ ਕਮੇਡੀ ਕਲਾਕਾਰ ਲੁਧਿਆਣੇ ਤੋਂ ਆ ਗਏ ਆ ਪਹੁੰਚ ਗਿਆ ਬੱਸ ਸਟੈਂਡ 'ਤੇ ਖੜ੍ਹੇ ਆ ਕਹਿੰਦੇ ਭੇਜ ਦਿੰਦੇ ਗੱਡੀ ਮੈਂ ਕਿਹਾ ਲਓ ਜੀ ਗੱਡੀ ਭੇਜ ਰਹੇ ਆਪਾਂ ਖੜ੍ਹੇ ਰਹੇ 15 ਮਿੰਟ ਵੇਟ ਕੀਤੀ ਗੱਡੀ ਨਹੀਂ ਆਈ ਮੈਂ ਗੱਡੀ ਕਿਉਂ ਨਹੀਂ ਆ ਰਹੀ ਯਾਰ ਇਹਨਾਂ ਨੂੰ ਟਰੱਕ ਆ ਗਿਆ ਐਮਐਚਓ ਆਉਂਦਾ ਮੈਂ ਕਿਹਾ ਟਰੱਕ ਭੇਜਤਾ ਐਡੀ ਵੱਡੀ ਗੱਡੀ ਮੈਂ ਕਿਹਾ ਵੱਡੇ ਕਲਾਕਾਰ ਵੱਡੀ ਗੱਡੀ ਕੋਈ ਗੱਲ ਨਹੀਂ ਟਰੱਕ ਕੋਲ ਲੰਘੇ ਹੱਦ ਤਾਂ ਲੁਕਿਆ ਨਹੀਂ ਮੈਂ ਕਿਹਾ ਕਿਉਂ ਰੁਕਿਆ ਮੈਂ ਕਿਹਾ ਚਲੋ ਬੈਗ ਸੱਟਿਆ ਪਿੱਛੇ ਚਲਾ ਗਿਆ ਮੈਂ ਬਹਿ ਗਿਆ ਮੈਂ ਕਿਹਾ ਚਲੋ ਹੁਣ ਰੈਸਟ ਕਰਦੇ ਹਾਂ ਥੱਕੇ ਹੋਏ ਹਾਂ ਜਦੋਂ ਆਫਿਸ ਪਹੁੰਚਾਂਗੇ ਉੱਠ ਜਾਂਗੇ ਲਓ ਜੀ ਮੈਂ ਸੋ ਗਿਆ ਸੋ ਕੇ ਦੂਜੇ ਨੂੰ ਉੱਠਿਆ ਬੰਬੇ ਪਹੁੰਚ ਗਿਆ ਮੈਂ ਕਿਹਾ ਹਾਂਜੀ ਭਾਅ ਜੀ ਐਮਐਚਓ ਦਾ ਦਫ਼ਤਰ ਕਿੱਥੇ ਆ ਕਹਿੰਦੇ ਕਿਹੜਾ ਐਮਐਚਓ ਤਾਂ ਦਿੱਲੀ ਆ ਮੈਂ ਕਿਹਾ ਇਹ ਕੀ ਆ ਕਹਿੰਦਾ ਇਹ ਬੰਬੇ ਆ ਮੈਂ ਮਾਰਾ ਮੈਂ ਤਾਂ ਐਮਐਚਓ ਦੀ ਗੱਡੀ 'ਚ ਬੈਠਾ ਸੀ ਕਹਿੰਦੇ ਮਾਰਾ ਐਮਐਚਓ ਦੀ ਗੱਡੀ ਨਹੀਂ ਸੀ ਉਹ ਮਹਾਰਾਸ਼ਟਰ ਦਾ ਨੰਬਰ ਸੀ ਐਮਐਚਓ 008 ਬਿੱਤਰ ਬਾਦਸ਼ਾਹ ਦੀ ਇੱਦਾਂ ਦੀ ਹਰਕਤਾਂ ਚੱਲ ਫਾਲਤੂ ਗੱਲਾਂ ਛੱਡ ਬਾਬਾ ਇੱਦਾਂ ਤੈਨੂੰ ਤੇਰੇ ਭਰਾ ਨੂੰ ਕੁੜੀ ਵਾਲੇ ਦੇਖਣ ਆ ਰਹੇ ਆ ਅਤੇ ਮੈਂ ਦੱਸਦਾ ਵੀ ਜਿਹੜਾ ਜਸਵੰਤ ਆ ਨਾ ਆਪਣਾ ਫਰੈਂਡ ਆ ਤੂੰ ਪਹੁੰਚ ਹੀ ਕਰੇ ਮੈਂ ਕਿਹਾ ਯਾਰ ਮੈਂ ਕਰੂੰਗਾ ਮੇਰਾ ਪ੍ਰੋਗਰਾਮ ਹੈ ਮੈਂ ਜਾਣਾ ਨਹੀਂ ਨਹੀਂ ਤੈਨੂੰ ਆਉਣਾ ਪੈਣਾ ਭਰਾ ਮੈਂ ਕਿਹਾ ਯਾਰ ਹੁਣ ਬਹਾਨਾ ਕੀ ਲਾਵਾਂ ਮੈਂ ਕਿਹਾ ਯਾਰ ਮੇਰੇ ਕੋਲ ਬਾਕੀ ਨਹੀਂ ਟਾਈਮ ਮੇਰੇ ਕੋਲ ਯਾਰ ਸੂਟ ਹੈ ਨਹੀਂ ਕੋਈ ਸੂਟ ਆ ਕੋਟ ਪੈਂਟ ਵਾਲੇ ਫੜ ਨਵਾਂ ਮੈਂ ਪਾਉਣ ਲਈ ਲਿਆ ਤੂੰ ਪਾ ਲਾ ਹੁਣ ਆਉਣਾ ਆ ਮੈਂ ਕਿਹਾ ਹੁਣ ਤਾਂ ਕੋਟ ਪੈਂਟ ਵੀ ਦੇਖਿਆ ਹੁਣ ਤਾਂ ਆਉਣਾ ਹੀ ਪੈਣਾ ਪਹੁੰਚ ਗਏ ਜੀ ਰਿਸ਼ਤੇਦਾਰ ਬੈਠੇ ਹੁਣ ਘਰੇ ਚਾਹ ਪਾਣੀ ਚੱਲਦਾ ਪਿਆ ਬਿੱਤਰ ਬਾਦਸ਼ਾਹ ਰਿਸ਼ਤੇਦਾਰ ਅੱਛਾ ਬਿੱਤਰ ਜੀ ਬਾਕੀ ਤਾਂ ਠੀਕ ਹੈ ਇਹ ਦੱਸੋ ਵੀ ਤੁਸੀਂ ਮਤਲਬ ਕੰਮ ਕਰ ਕੀ ਕਰਦੇ ਹੋ ਕੰਮ ਬੜੇ ਆਪਣੇ ਮਤਲਬ ਸੱਟਾ ਪਹਿਲਾਂ ਲਾਉਂਦੇ ਸੀਗੇ ਆਪਾਂ ਉੱਥੇ ਫੜੇ ਗਏ ਉਸ ਤੋਂ ਬਾਅਦ ਇੱਕ ਵਾਰ ਡਾਕਾ ਪਾਇਆ ਉੱਥੇ ਥਾਣੇਦਾਰ ਨੇ ਬੜਾ ਕੁੱਟਿਆ ਅਤੇ ਫਿਰ ਇੱਕ ਵਾਰ ਲੋਨ ਪਾਸ ਕਰਾਇਆ ਫਿਰ ਨੋਟ ਛਾਪਣ ਵਾਲੀ ਮਸ਼ੀਨ ਬਣਾਈ ਆਪਾਂ ਉਹ ਗਲਤੀ ਹੋ ਗਈ 1500 ਨੋਟ ਛਪ ਗਏ ਚਲੋ ਕੋਈ ਨਹੀਂ ਗਲਤੀ ਹੁੰਦੀ ਰਹਿੰਦੀ ਹੌਲੀ ਹੌਲੀ ਸੈਟਲਮੈਂਟ ਹੁੰਦੀ ਆ ਕਹਿੰਦੇ ਬਿੱਤਰ ਬਾਦਸ਼ਾਹ ਜੀ ਤੁਹਾਡਾ ਪਹਿਲਾਂ ਵੀ ਇੱਕ ਕੁੜੀ ਨਾਲ ਰਿਸ਼ਤੇ ਬਾਰੇ ਗੱਲ ਚੱਲਦੀ ਸੀਗੀ ਉਹਨਾਂ ਕੀ ਬਣਿਆ ਉਹ ਐਕਚੁਲੀ ਜੀ ਉਹ ਆਪ ਹੀ ਮਨਾ ਕਰਤਾ ਮੈਂ ਕੁੜੀ ਨੂੰ ਉਹ ਕੁੜੀ ਬਜਟ ਤੋਂ ਬਾਹਰ ਸੀਗੀ ਕਹਿੰਦੇ ਬਜਟ ਤੋਂ ਬਾਹਰ ਹਾਂ ਉਹ ਕਹਿੰਦੀ ਸੀ ਫਿਲਮਾਂ ਰੋਜ਼ ਦਿਖਾਓ ਥੀਏਟਰ 'ਚ ਰੋਜ਼ ਕੌਣ ਲੈ ਜਾਵੇ ਮਹਾਰਾਜ ਤੁਸੀਂ ਤਾਂ ਫਿਲਮ ਇੰਨੇ ਸ਼ਕੀਨ ਨੂੰ ਲੈ ਜਾਣਾ ਸੀਗਾ ਉਹ ਨਹੀਂ ਨਹੀਂ ਮਹਾਰਾਜ ਆਪਾਂ ਨਹੀਂ ਸ਼ਕੀਨ ਹੁਣ ਦੇਖੋ ਕੁੜੀ ਚੜੀ ਹੋਵੇ ਫਿਰ ਨਹੀਂ ਮਜ਼ਾ ਆਉਂਦਾ ਫਿਲਮ ਦੇਖਣ ਦਾ ਮਸਾਲਾ ਵੀ ਨਹੀਂ ਲੱਗਦਾ ਮਸਾਲਾ ਮਤਲਬ ਜਰਦਾ ਤੁਸੀਂ ਜਰਦਾ ਲਾਉਂਦੇ ਹੋ ਲੈ ਭੰਗ ਦੀਆਂ ਬੀੜੀਆਂ ਵੀ ਪੀਦੀਆਂ ਭੰਗ ਦੀਆਂ ਬੀੜੀਆਂ ਫਿਰ ਕੀ ਭੋਲੇ ਸ਼ੰਕਰ ਦਾ ਪ੍ਰਸ਼ਾਦ ਆ ਕਹਿੰਦੇ ਨੇ ਮਹਾਰਾਜ ਸਾਨੂੰ ਇੱਦਾਂ ਦਾ ਬੰਦਾ ਨਹੀਂ ਚਾਹੀਦਾ ਸਾਨੂੰ ਉਹ ਮੁੰਡਾ ਜਿਹੜਾ ਖਾਂਦਾ ਪੀਂਦਾ ਨਾ ਹੋਵੇ ਜਿਹੜਾ ਖਾਂਦਾ ਪੀਂਦਾ ਨਾ ਹੋਵੇ ਫਿਰ ਤਾਂ ਬੰਦਾ ਮਹਾਰਾਜ ਤੁਹਾਨੂੰ ਪੀਜੀ 'ਚ ਮਿਲਣਾ ਐਮਰਜੈਂਸੀ ਵਾਰਡ 'ਚ ਕੀ ਗੱਲ ਕਰੀ ਜਾਂਦੇ ਹੋ ਅਸੀਂ ਆਪਣੀ ਕੁੜੀ ਦਾ ਰਿਸ਼ਤੇ ਦੇਣਾ ਕਿੱਦਾਂ ਦੀ ਗੱਲ ਕਰਦਾ ਹੁਣ ਇੱਦਾਂ ਕਰੋ ਹੁਣ ਆਪਣੀ ਲਾਈਫ ਬਾਰੇ ਕੋਈ ਹੋਰ ਦੱਸੋ ਜ਼ਿੰਦਗੀ ਬਾਰੇ ਹੁਣ ਡਾਇਲੋਗ ਮਾਰਨੇ ਸ਼ੁਰੂ ਕਰਤੇ ਮਹਾਰਾਜ ਆਪਣੀ ਜ਼ਿੰਦਗੀ ਤਾਂ ਮਤਲਬ ਖੁੱਲ੍ਹੀ ਕਿਤਾਬ ਕੀ ਤਰ੍ਹਾਂ ਹੈ ਕਿਹੜੀ ਕਿਤਾਬ ਚਾਚਾ ਚੌਧਰੀ ਔਰ ਸਾਬੂ ਜਸਵੰਤ ਨੂੰ ਪੁੱਛ ਲਿਆ ਆਪਣਾ ਭਰਾ ਹੀ ਹੈ ਦੇਖਿਆ ਨਹੀਂ ਐਮਐਚਓ ਤਾਂ ਭਰਾ ਹੀ ਆਪਣਾ ਮਿਲ ਲਓ ਇਹਨੂੰ ਮਿਲ ਲਓ ਮੈਂ ਕਿਹਾ ਮੇਰੀ ਹੁਣ ਟੌਰ ਬਣਾਉਣ ਲੱਗਾ ਇਹ ਆਪਣਾ ਭਰਾ ਆ ਦੇਖੋ ਬਹੁਤ ਵਧੀਆ ਕਲਾਕਾਰ ਆ ਮਤਲਬ ਬਹੁਤ ਅੱਛਾ ਮੇਰਾ ਛੋਟਾ ਭਰਾ ਹੀ ਆਪਣਾ ਦੇਖੋ ਕੋਟ ਪੈਂਟ ਮੇਰਾ ਪਾਇਆ ਹੋਇਆ ਮੈਂ ਕਿਹਾ ਗੱਲ ਸੁਣੋ ਤੂੰ ਆ ਕੀ ਮੇਰੀ ਬੇਇੱਜ਼ਤੀ ਕਰੀ ਜਾਣਾ ਕੋਟ ਪੈਂਟ ਦੱਸੀ ਜਾਣਾ ਅੱਛਾ ਰਿਸ਼ਤੇਦਾਰ ਥੋੜ੍ਹੇ ਹੋਰ ਆ ਰਹੇ ਆ ਮੈਂ ਹੁਣ ਖਿਆਲ ਰੱਖਾਂਗਾ ਇਹਨਾਂ ਨੂੰ ਚਾਚਾ ਚਾਚੀ ਹੋਰ ਆ ਕੁੜੀ ਦੇ ਆ ਜਾਓ ਚਾਚਾ ਜੀ ਬਿੱਤਰ ਬਾਦਸ਼ਾਹ ਆਪਣਾ ਫਰੈਂਡ ਜਸਵੰਤ ਆਪਣਾ ਫਰੈਂਡ ਹੀ ਆ ਐਮਐਚਓ ਨੇ ਦੇਖਿਆ ਨਹੀਂ ਭਰਾ ਹੀ ਆਪਣਾ ਕੋਟ ਪੈਂਟ ਮੇਰਾ ਨਹੀਂ ਪਾਇਆ ਹੋਇਆ ਮੈਂ ਕੀ ਬਕਵਾਸ ਕਰੀ ਜਾਂਦੇ ਯਾਰ ਫਿਰ ਹੁਣ ਤਾਂ ਮੈਂ ਕੋਟ ਪੈਂਟ ਨਹੀਂ ਕਿਹਾ ਯਾਰ ਤੂੰ ਕੋਟ ਪੈਂਟ ਨਾਮ ਕਿਉਂ ਲੈਂਦਾ ਆ ਅੱਛਾ ਅੱਛਾ ਹੁਣ ਖਿਆਲ ਰੱਖਾਂਗੇ ਚੱਲ ਕੋਈ ਗੱਲ ਨਹੀਂ ਹੁਣ ਮਾਮਾ ਮਾਮੀ ਆ ਰਹੇ ਹੁਣ ਧਿਆਨ ਰੱਖਾਂਗੇ ਮਾਮਾ ਮਾਮੀ ਆ ਗਏ ਮਾਮਾ ਜੀ ਮਾਮੀ ਜੀ ਮਿੱਤਰ ਬਾਦਸ਼ਾਹ ਭਰਾ ਆਪਣਾ ਜਸਵੰਤ ਐਮਐਚਓ ਨੇ ਦੇਖਿਆ ਹੋਣਾ ਬਹੁਤ ਅੱਛਾ ਕਲਾਕਾਰ ਆ ਹੁਣ ਮੈਂ ਨਹੀਂ ਦੱਸਾਂ ਕੋਟ ਪੈਂਟ ਕਿਹਦਾ ਪਾਇਆ ਹੋਇਆ ਤੇਰਾ ਬੇੜਾ ਤਰਜੇ ਇੱਦਾਂ ਦੀਆਂ ਗੱਲਾਂ ਕਰਦਾ ਹੁਣ ਓਵਰ ਕੋਨਫੀਡੈਂਟ ਹਰ ਜਗ੍ਹਾ ਛੇਤਰ ਖਾਂਦਾ ਬੇਇੱਜ਼ਤੀ ਕਰਾਉਂਦਾ ਹੀ ਕਰਾਉਂਦਾ ਹੁਣ ਪਿੰਡ ਵਿੱਚ ਕੀ ਹੋ ਗਿਆ ਬਾਂਦਰ ਆ ਗਿਆ ਚਿੜੀਆ ਘਰ ਤੋਂ ਬਾਂਦਰ ਖੂੰਖਾਰ ਬਾਂਦਰ ਉਹਨੇ ਆ ਗਿਆ ਤੰਗ ਮਚਾਤਾ ਜੀ ਬੰਦੇ ਜਨਾਨੀਆਂ ਬਾ ਕੁੱਟਣੇ ਸ਼ੁਰੂ ਕਰਤੇ ਹੁਣ ਸਾਰੇ ਅੱਗੇ ਪਿੱਛੇ ਭੱਜਿਆ ਹੁਣ ਬਿੱਤਰ ਬਾਦਸ਼ਾਹ ਆ ਗਿਆ ਡੇਮੂ ਤੁਹਾਡਾ ਬਾਂਦਰ ਤਾਂ ਲੋਕ ਬੰਦੇ ਬਣ ਗਏ ਤੁਸੀਂ ਨਹੀਂ ਬੰਦੇ ਬਣਨਾ ਬਾਂਦਰ ਨਹੀਂ ਕਾਬੂ 'ਚ ਆਉਂਦਾ ਪਿਆ ਉਹ ਪਾਗਲੋ ਬਾਂਦਰ ਨਕਲ 'ਚ ਹੀ ਹੁੰਦਾ ਇੱਧਰ ਦੇਖੋ ਮੈਂ ਦੱਸਾਂ ਬਾਂਦਰ ਕਿੱਦਾਂ ਫੜੀਦਾ ਬਾਂਦਰ ਨਕਲ 'ਚ ਹੀ ਹੁੰਦੇ ਇੱਧਰ ਦੇਖੋ ਦੋ ਤਲਵਾਰਾਂ ਲਿਓ ਦੋ ਤਲਵਾਰਾਂ ਦੋ ਤਲਵਾਰਾਂ ਮੰਗੀਆਂ ਇੱਕ ਅਸਲੀ ਇੱਕ ਨਕਲੀ ਅਸਲੀ ਬਾਂਦਰ ਵਾਲਾ ਸੋਟੀ ਨਕਲੀ ਆ ਫੜ ਲਈ ਇੱਧਰ ਦੇਖੋ ਵੱਟਾ ਚੱਕਿਆ ਬਾਂਦਰ ਦੇ ਮਾਰਿਆ ਬਾਂਦਰ ਬਾਂਦਰ ਨੇ ਮਾਰਿਆ ਦੇਖਿਆ ਨਕਲ 'ਚ ਆ ਹੁਣ ਦੇਖੀ ਇੱਧਰ ਦੇਖੋ ਬਾਂਦਰ ਤਲਵਾਰ ਘੁਮਾਈ ਬਾਂਦਰ ਨੇ ਵੀ ਦੇਖਿਆ ਨਕਲ 'ਚ ਹੁਣ ਦੇਖ ਕਿੱਦਾਂ ਮਰਦਾ ਆ ਦੇਖੋ ਏ ਨਕਲੀ ਢਿੱਡ 'ਚ ਮਾਰੀ ਵੀ ਬਾਂਦਰ ਮਾਰੇਗਾ ਬਾਂਦਰ ਨੇ ਲੈ ਕੱਛ ਰੱਖ ਲਈ ਕਹਿੰਦਾ ਚੱਲੋ ਤੇਰੇ ਵਾਲੇ ਛੱਤੀ ਦੇਖੇ ਆ